الطاهرين المعصومين المنتخبين المنتجبين ولعن الله على أعدائهم أجمعين من يوم عداوتهم إلى يوم الدين رب اشرح لي صدري ويسر لي أمري واحلل عقدة من لساني يفقهوا قولي میرے اللہ یہ جو ہاتھ بلند ہیں سخی حسین کے ہاتھوں کا واسطہ نیر بھائی سے لے کے آخری ماتمی تک سب کی نوکری قبول فرمائے جڑے بلندے وہ منت کی تکھلا آمین اکھے میرے اللہ اس ذکر کا صدقہ ہم گنہگاروں کو آخری وارث کی زیارت نصیب فرمائے درود پڑھتے ہیں مل کے بلند آواز ایک قدم بٹا کا تھی دیو نظر اللہ تے نیاز حسین اس تو تے میرے کول راہ کو نہیں جے ایک قدم احسان کرو لگے آؤ تو تہاڈا احسان ہے نہ وی آؤ تو مجال ہے پیر شمیم شاہ بڑا بھائی احسان کیتا بڑی گل ہے بڑیاں ملاقاتاں پیر یا علی مدد بڑی گل ہے مولا دی قسم ہے ہاں ٹھہر گیا رسالت اللہ جڑے لمحے میرے کول ہیں تواری زیارت واسطے بھائی الفت میں کوئی حکم لیتا ہے جس موضوع دا وہ میں پڑھنا ہے یہ چار مصریاں دا بار بار اصرار ہے یہ سنو تو میں نوکری بھائی دی حکم دی تعمیل ہے ایک گل میں کیتی ہے چار پانچ دی پہلے انڈین وزیر اعظم نال او میں کو بڑے لاڈ نال آکھاں میں بھائی بیٹا جی بھائی وہ گل سناؤ اجازت ہوگی بٹی صاحب تو بات تھوں شروع کروں بات اٹھارہ سے جیتے رہو سے تو پیرو وال بھائی فرق کول اظہر کول ان شاء اللہ بلکہ شاہب آپ بہر کھلا تھی کہ میں حکم کر کے چلو خیر ہوئے عظیم افواج کا ہدف ہے ہر ایک ستمگر کو مات دینا بہن جی وہ اللہ کرے ہاتھ اچھے ران جی لالا میں نوکر جوں غازی استانے میں میں کہے عظیم افواج کا ہنر ہے ہر ایک ستمگر کو مات دینا شمیم پی رکا داد گلن خیر علی تے پکی شاہ مردان علی لکسی اگلے مصرے تھے گھٹ نہیں ہے مجمع اس کو نظر سے منظر کو مات دینا گلے سے خنجر کو مات دینا آئے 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 عظیم افواج کا ہنر ہے عظیم افواج اس کو نہیں مننی نہ اپنے آپ کو میں تنگ کر باقی تو خیر ہے تو سمجھ کو نہیں بیٹھا تو ایزی رہو عظیم دے عمر گزری ہے اسی دشت کی سیاہی میں اس کو نہیں مننی عظیم افواج کا ہنر ہے عظیم افواج کا ہنر ہے اگر میں ممی شاہ کو آکھا ہے میں کہ بندیاں علی کو حضر ناظر نہیں منیا میں تے کو من گیا ایمیں پیر آکھم نا عظیم افواج کا ہنر ہے اگر تو نہیں سنائے لجبال علی عظیم افواج کا ہنر ہے ہر ایک ستمگر کو مات دینا نظر سے منظر کو مات دینا گلے سے خنجر کو مات دینا اور یہ کچھ دنوں کی ہے بات شوکت ہر ایک مودی کا سر جھکے گا بھلا بھگوڑوں کے بس میں کب ہے نشان حیدر آمین
अगली महीले से छुट्टी खिना रहे, मैं डेढ़ घंटा पढ़ना। वो महीले से बानी जनाब हैं, मैं लिए इतला है भाई मोहम्मद सैन दे मासी दे घर महीले से, ते खुली खुली गल है, मैं आखे मैं ना पढ़ सकता, वो आखे उल्फा जा जाने ते मैं जाना। ये कुछ दिनों की है बात शौकत, हर एक मोदी का साथ। एक गल मैं इमरान खान साहब नाली कीती है, नहीं यार बिरा अपने प्राइम मिनिस्टर नाली एक गल कीती मैं तुहाड़ी तरफों, खानेवाल पीरोवाल चौंतरी अठतरी तरफों, इमाम हुसैन दे हर मातमी तरफों, बाबा शमीम शाह, मैं इमरान खान साहब नाल एक गल कीती है, मैं कहे हुसैन सरदार के मवाली जहान को तंग भी करेंगे, ये पाक धरती है, इसके दुश्मन की जिंदगी तंग भी करेंगे, और जनाब इमरान को खबर दो ये मेरी मिल्लत का फैसला है, पड़ेगी सरहद पे जब जरूरत तो मातमी जंग भी करेंगे। मातमी रलाए, मातमी रलाए, भाई मैं रूं, मैं रूं, हाथ दबाए मातमी, हाथ दबाए, हाय लली। अच्छा जनाब इमरान को खबर दो ये मेरी मिल्लत का फैसला है, पड़ेगी सरहद पे जब जरूरत। बिस्मिल्ला बड़ी जगह है, आओ आओ अगर लगे हो, बिस्मिल्ला बड़ी जाए, दरूद पढ़ो मिलके बुलंद आवाज ना, बिस्मिल्ला करा, इच्छा हो बड़ी जगह है, आओ ना, आओ बिस्मिल्ला करा, बिस्मिल्ला। हसन अब्बास ना आए हूं मातमी दा, जाए 6 सेकंड है जनू तैयारे बर्बाद की तरह, ये आर्मी वाले बंदे बैठे पूछा ही ना, तू सेकंड कितना छोटा होता है, एक दू त्राए चार पांच छी, त्राए त्राए दे दू झटके, चाचा की आखना नहीं बोले, हूं की गिला करा वो आखना नहीं बोले, केड़ी औखी गल आई तो मैं केड़ी सजा के घर छोड़िए। पट्टी साहब मैं तुनत्री से मुलाकात हाँ, त्राए त्राए दे डू झटके ते तैयारे तबाह कर सट्टे नू, मेरे आर्मी चीफ का नाम है कमर जावेद बाजवा, अल्लाह उन्हें को जिंदगी देवे। मैं आखा अगर मेरा कमर भी कहर पे शौकत तुला होता, सलीम बिरा मैं मिसे तो बाद बाहर आले मातमी दे दाद मंगा, मैं तो आले मुझरे मैं एक बंदा पिंडाल चुप कर गया, मैं को दुख लग सी जड़ा पाकिस्तानी हो बोले, मैं खलादा अगर मेरा कमर भी कहर पे शौकत तुला होता तो हिंदुस्तान पाकिस्तान के दर पे पड़ा होता। अल्लाह अकबर, अल्लाह अकबर, अल्लाह अकबर, अल्लाह अकबर, अल्लाह अकबर। अगर मेरा कमर भी कहर पे शौकत तुला होता तो हिंदुस्तान पाकिस्तान के दर पे पड़ा होता, पाकिस्तान के दर पे पड़ा होता। नैयर भिरा गाजी जी का समय को वी नाल जरा अपने ही मजमे को एना वाला पिंडाल है तेरे भिरा के सामने कराची ते उठ खड़ी थई है मखलूक शाला, लोगों को गाल समझ आवे, सुना है आज हर काफिर नगर से ये सदा आई, हसन ने मार डाला है अली होता तो क्या। कुरान सब कराची बनाई पे
ਵਾਹ ਬਈ ਵਾਹ, ਆਖਰੀ ਮਾਤਮੀ ਦਾ ਸ਼ੁਕਰੀਆ ਬਈ। ਵੱਡੀ ਸਾਹਿਬ ਜੀ ਜ਼ਿਕਰ ਦੀ ਕਸਮ ਹੈ, ਚਾਚਾ ਨੂਰ ਮਲੰਗ ਪੂਰੇ ਮੁਲਕ 'ਚ ਗੱਲ ਖੋਲ ਕੇ ਕੀਤੀ ਹੈ। ਇਹ ਜਿੱਥੇ ਖਲਿਆ ਨਾ, ਇਹ ਮੇਰਾ ਇਵੇਂ ਘਰ ਹੈ ਜਿਵੇਂ ਮੁਲਤਾਨ ਹੈ। ਚੌੜਾਂ ਦੀ ਕਸਮ, ਇਹ ਸਾਰੇ ਦੇ ਸਾਰੇ ਜਿਹੜੇ ਬੈਠੇ ਨਾ, ਇਹ ਇਹਨਾਂ ਮੈਂ ਕੋਈ ਪਲ ਹੈ। ਇੱਥੇ ਹੀ ਮੈਂ ਜਵਾਨ ਸੀ, ਇੱਥੇ ਹੀ ਮੈਂ ਬੁੱਢੜਾ ਸੀ ਗਿਆ। ਇਹ ਮੇਰੇ ਜਨਾਜ਼ੇ ਦੇ ਵਾਰਿਸ ਹਨ। ਜਿੱਥੇ ਮੈਂ ਖਲਾਂ ਨਾ, ਇੱਕਾ ਮੇਰਾ ਘਰ ਹੈ। ਅਤੇ ਮੈਂ ਇੱਥੇ ਗੱਲ ਖੋਲ ਕੇ ਕਰਾਂ ਤਾਂ ਮੇਰੀ ਆਪਣੀ ਚਾਸ ਮੁੱਕਦੀ ਹੈ। ਜੇ ਖਬਰਾਂ ਇਹਨਾਂ ਤਾਈਂ ਹਨ ਤਾਂ ਇਹ ਦਾ ਚਲੇ ਸਨ, ਨਹੀਂ ਤਾਂ ਖੈਰ ਹੈ। ਕਿਤਨੇ ਅਪਰਾਧ ਹੋਂ ਵਾਪਸਤਾ ਤਾਲੀਮ ਰਸੂਲ, ਆਪਣੇ ਦੁਸ਼ਮਨ ਕੋ ਵਹੀ ਜ਼ੇਰ ਕੀਆ ਕਰਤੇ ਹੈ। ਹਮਨੇ ਖੈਬਰ ਸੇ ਅਭੀ ਤੱਕ ਯਹੀ ਦੇਖਾ ਸ਼ੌਕਤ, ਜੋ ਬਹਾਦਰ ਹੋ ਵੋ ਕੈਦੀ ਕੋ ਰਿਹਾ ਕਰ। ਨੌਕਰ ਜੋ ਮੈਂ ਬਿਸਮਿਲ੍ਲਾ ਕਰ ਗਾਜ਼ੀ ਧਰੇ, ਸ਼ਾਲਾ ਜ਼ੁਬਾਨ ਸਲਾਮਤ ਰਹੇ, ਸ਼ਾਲਾ ਹੱਥ ਉੱਚੇ ਰਹਿਣ, ਇਮਾਮ ਹੁਸੈਨ ਸਰਕਾਰ ਇਸ ਧਰੇ ਜਿਸਕੇ ਨੌਕਰ ਕੀ ਆਵਾਜ਼ ਸੁਨੇ ਬਗੈਰ ਸੂਰਜ ਆਪਣੀ ਆਂਖ ਨਾ ਖੋਲੇ, ਉਸ ਮਲਕਾ ਕੋ ਸ਼ਰੀਅਤ ਮੇਂ ਬਤੂਲ। ਉਹਨੂੰ ਪਹਿਲੀ ਵਾਰੀ ਅਰਮਾਨੀ ਮੈਨੂੰ ਉਸ ਬੰਦੇ ਤੇ ਜਿਹੜਾ ਮੇਰੇ ਮਜਬੂਤ ਸ਼ੀਆ ਦੇ ਵੀ ਬੋਲੇ, ਤੁਸਾਂ ਤਾਂ ਬਜ਼ੁਰਗਾਂ ਨਾਲ ਰਹੇ ਹੋ ਯਾਰ, ਤੁਸਾਂ ਤਾਂ ਉਲਮਾ ਦੀ ਖਿਦਮਤ ਕੀਤੀ ਹੈ, ਤੁਹਾਨੂੰ ਤਾਂ ਇਸ ਜੁਮਲੇ 'ਤੇ ਬੋਲਣਾ ਚਾਹੀਦਾ। ਜਮੀਨ ਪੀਰ ਕੁਰਾਨ ਦੀ ਕਸਮ, ਮੈਂ ਤੁਹਾਡੇ ਪੁੱਤਰਾਂ ਦੀ ਜਾਤ 'ਤੇ ਹਾਂ। ਤੁਸਾਂ ਮੇਰੇ ਕੋ ਇਤਨਾ ਪਿਆਰ ਕੀਤਾ, ਪੱਕੀ ਪਾ ਲਿਆ ਤੁਸਾਂ ਮੇਰੇ ਕੋ ਆਪਣੇ ਹੱਥਾਂ 'ਚ। ਮੈਂ ਕੋ ਪੂਰੀ ਹੁਣ ਤੱਕ ਦੀ 15 ਮਿੰਟ ਦੀ ਦਾਤ ਦਾ ਮਜ਼ਾ ਇੱਕ ਪਾਸੇ, ਇਹ ਜੁਮਲੇ ਦੀ ਦਾਤ ਦਾ ਮਜ਼ਾ ਇੱਕ ਪਾਸੇ। ਮੈਂ ਆਖਿਆ ਜਿਸਕੇ ਨੌਕਰ ਕੀ ਆਵਾਜ਼ ਸੁਨੇ ਬਗੈਰ, ਸਲਾਮ ਹੈ ਆਪਕੋ ਖੋਖਰਾ ਕਮਰਾਣੇ ਵਾਲੀ ਮਹਿਲਸ, ਜੇ ਤੁਹਾਨੂੰ ਯਾਦ ਹੈ ਤਾਂ ਮੈਂ ਉਸ ਤੋਂ ਉੱਤੇ ਪੜੂੰਗਾ। ਇਹ ਮੇਰਾ ਤੁਹਾਡੇ ਮੈਂਬਰ ਦਾ ਵਾਅਦਾ ਹੋ ਗਿਆ। ਮੈਂ ਅਗਲਾ ਜੁਮਲਾ ਪੜਸਾਂ, ਮੈਂ ਸਭ ਤੋਂ ਨਿੱਕਾ ਜ਼ਾਕਿਰਾ ਇਮਾਮ ਹੁਸੈਨ ਦਾ, ਮਾਤਮੇ ਦੀਆਂ ਜੁੱਤੀਆਂ ਤੇਰੇ ਲਿਖਿਆ ਹੋਇਆ ਸ਼ੌਕਤ ਦਾ, ਮੈਨੂੰ ਬੰਦਾ ਦੱਸੀ ਜਿਹੜਾ ਨਹੀਂ ਬੋਲਦਾ। ਮੇਰੇ ਪਾਂਚਵੇਂ ਮਾਸੂਮ ਕੀ ਬਾਰਗਾਹ ਮੈਂ ਸਵਾਲ ਹੀ ਬੈਠਾ ਪੁੱਛ ਰਿਹਾ ਥਾ, ਮਾਲਾ ਆਪਕੀ ਦਾਦੀ ਕੋ ਜ਼ਹਰਾ ਸਲਵਾਤੁਲ੍ਲਾਹ ਅਲੈਹਾ ਕਿਉਂ ਕਹਤੇ ਹੈ? ਫਰਮਾਇਆ ਹਮਾਰੀ ਦਾਦੀ ਜ਼ਹਰਾ ਨਾ ਹੋਤੀ, ਕਾਇਨਾਤ ਮੇਂ ਕਹੀਂ ਰੋਸ਼ਨੀ ਨਾ ਹੋਤੀ। ਹਾਂ ਬਈ ਗੁੱਡੂ ਜੀ ਜੀ ਪੀਰ ਜੀ ਜੀ ਪੀਓ ਪੀਓ ਮੈਂ ਨੌਕਰ ਜੋ ਬਾਬਾ ਮੇਰੀ ਮਜਾਲ ਅੱਲਾਹੁ ਅਕਬਰ। ਆਓ ਤੇਰਾ ਨੌਕਰ ਕਰਾਚੀ ਖਲਾ ਪੜਦਾ ਆਈ, ਤੇ ਮੈਂ ਆਖਿਆ ਜੇ ਰਸੂਲ ਘਰੋਂ ਨਿਕਲਦੇ ਹਨ
ਬਤੂਲ ਦੇ ਬੂਹੇ ਤੇ ਰੁਕਦੇ ਹਨ ਤੇ ਮੈਂ ਅੱਲਾ ਦੇ ਘਰ ਵੇਂਦਿਆਂ ਨਮਾਜ਼ ਪੜ੍ਹਨ। ਇਹਦੇ ਬਟਣਾ ਵਾਲਾ ਢਾੜੀ ਵਾਲਾ ਬੰਦਾ ਉੱਠੀ ਖੜਾ ਸੀ ਉਲਫਤ ਪੀਰ, ਅੱਗੇ ਜੀ ਕਿਉਂ ਬਤੂਲ ਕੇ ਦਰ ਪੇ ਕਿਉਂ ਰੁਕਤੇ ਥੇ? ਮੈਂ ਕਿਹਾ ਰਸੂਲ ਤੋਂ ਪੁੱਛ, ਮੈਂ ਤਾਂ ਇਹੋ ਸਮਝਿਆ ਦਿਲ ਸਹੀ ਹੈ, ਤਮਾਮ ਕਰਤੇ ਥੇ ਉਸਕੇ ਦਰ ਪੇ ਕਯਾਮ ਕਰਤੇ ਥੇ ਔਰ ਵੋ ਖੁਦਾ ਕੀ ਨਮਾਜ਼ ਸੇ ਪਹਿਲੇ ਫਾਤਿਮਾ ਕੋ ਸਲਾਮ। ਆਖਰੀ ਮਾਤਮੀ ਬੋਲੇ ਹਾਏ ਜ਼ਰੀ ਗੱਲ ਹੈ ਪਿਓ ਪੁੱਤਰਾਂ ਵਾਲੀ ਮੇਰੀ ਹਜ਼ਾਰ ਮਜਾਲ ਬਾਤ ਕਹੀਂ ਔਰ ਚਲੀ ਜਾਏਗੀ। ਨਹੀਂ ਮੈਂ 37 ਸਾਲ ਕਿਤਾਬ ਪੜ੍ਹੀ ਹੈ, ਮੇਰੇ ਸੀਨੇ 'ਚ ਕਿਤਾਬ ਹੈ, ਤਾਂ ਗੱਲ ਕਰ ਛੋੜੀਏ ਲੋਕਾਂ ਕੋ ਸਮਝ ਨਹੀਂ ਆਈ ਤੇ ਮੈਂ ਕੋਈ ਦਿੱਤਾ ਛੇੜ ਹੀ ਨਬੀ ਬੇਟੀ ਕੀ ਦਰਵਾਜ਼ੇ ਪੇ ਆਏ ਔਰ ਆ ਕੇ ਕਹਾ ਕੇ ਮੈਂ ਬਿਮਾਰ ਹੂੰ ਮੁਝੇ ਸ਼ਿਫਾ ਚਾਹੀਏ। ਕੋਈ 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 ਇਤਨਾ ਬੜਾ ਘਰ ਥਾ ਮੁਹੰਮਦ ਕਾ ਕੋਈ ਬੀਵੀ ਸ਼ਿਫਾ ਬਖਸ਼ ਹੋਤੀ ਤੋ ਬੇਟੀ ਕੇ ਦਰ ਪੇ ਨਾ। ਸਲਾਮ ਹੀ ਨਹੀਂ ਮੇਰਾ ਚਾਚਾ, ਸਲਾਮ ਹੀ ਮੇਰਾ। ਅੱਲਾਹ ਅਕਬਰ, ਕਾਇਨਾਤ ਦੀ ਮਾਲਕਣ ਤੁਹਾਡੇ ਤੇ ਰਾਜ਼ੀ ਹੋਵੇ। ਕਿਸ ਮਿਆਰ ਤੇ ਬੈਠੇ ਸੁਣ ਦਿਓ, ਇਹ ਪੰਜਾ ਹੈ ਮੇਰਾ, ਇਹ ਹੱਥ ਹੈ ਮੇਰਾ, ਇਹ ਪੰਜ ਅੰਗਲੀ ਤੇ ਗੋਸ਼ਤ ਨਾਲ ਮਿਲ ਕੇ ਬਣੇ, ਕੁਝ ਹੱਡੀਆਂ ਕੁਝ ਗੋਸ਼ਤ ਤੇ, ਇਹਦੇ ਮਜਮੂਏ ਦਾ ਨਾਂ ਹੈ ਬਛੜਾ ਬੋਲੇ ਜ਼ਰੂਰ ਮਜਮਾ ਚੀਰ ਕੇ ਲਗਾ ਤੇ ਘਰ ਹੀ ਮੇਰਾ ਤੇ ਮੈਂ ਕਾਬੂ ਕੀਤੀ ਰੱਖੇ। ਆਹੋ ਇਹਦਾ ਚੰਗਾ ਹੀ ਨਹੀਂ ਮੈਂ, ਜਿਵੇਂ ਤੂੰ ਲਗਾ ਤੇ ਮੈਂ ਖੜਾ ਰਿਹਾ। ਆਹ ਇਹ ਵਤ ਮਜਬੂਰੀ ਇਹ ਬਾਣੀ ਮੈਂ ਆਪ, ਇਹ ਪੰਜ ਅੰਗਲੀ ਹੱਡੀਆਂ ਤੇ ਇਹ ਗੋਸ਼ਤ, ਇਹ ਕੋ ਰਲਾਓ ਤਾਂ ਪੰਜਾ ਬਣਦੇ ਬਾਬਾ। ਇਹ ਪੂਰੇ ਪੰਜੇ 'ਚ ਨਾ ਸਭ ਤੋਂ ਮਜ਼ਬੂਤ ਸ਼ਾਇ ਇਹ ਅੰਗਲ, ਇਹ ਕੋ ਆਦਿਨ ਅੰਗੁਸ਼ ਤੇ ਸ਼ਹਾਦਤ, ਸ਼ਹਾਦਤ ਦੇਂਦਾ ਉਹ ਜਿਹੜਾ ਅੰਦਰੋਂ ਮਜ਼ਬੂਤ ਹੋਵੇ। ਮੈਂ ਕੋ ਪਤਾ ਹੀ ਨਹੀਂ ਮੈਂ ਵੇਣ ਪੜਿਆ ਕਿ ਮੈਂ ਸੁਣਿਆ ਹੈ ਹੱਥ ਚ ਗਵਾਹੀ ਪੀਰ ਸ਼ਮੀਮ ਦੇਂਦਾ ਉਹ ਹੈ ਜਿਹੜਾ ਅੰਦਰੋਂ ਮਜ਼ਬੂਤ ਹੋਵੇ। ਉਹ ਇੱਕੋ ਬੰਦਾ ਨਾ ਸਵੇਰੇ ਆਖੇ ਵਾਜਿਬ ਹੈ, ਸ਼ਾਮੀ ਆਖੇ ਮੁਸਤਹਬ ਹੈ। ਗਵਾਹੀ ਦੇਂਦਾ ਅੰਦਰੋਂ ਮਜ਼ਬੂਤ ਹੋਵੇ, ਜੇ ਕੁਛ ਸਮਝ ਆਵੇ ਤਾਂ ਮੇਰੇ ਨਾਲ ਬੋਲੇ। ਇਹੀ ਅੰਗੁਸ਼ਤ ਸ਼ਹਾਦਤ, ਅਸਲਾਮ ਵਾਲੇ ਯਾ ਅਬਦੁੱਲਾ, ਅਸਲਾਮ ਵਾਲੇ ਯਾ ਰਸੂਲ ਅੱਲਾ, ਅਸਲਾਮ ਵਾਲੇ ਯਾ ਗਰੀਬ ਅਲ ਗੁਰਬਾ, ਅਸਲਾਮ ਵਾਲੇ ਯਾ ਸਾਹਿਬ ਅਲ ਅਸਰ ਵਲ ਜ਼ਮਾਨ। ਤੇ ਮੇਰੇ ਕੋਲ ਅਦਰ ਪਤਾ ਹੀ ਹੈ ਬਈ ਬੰਦਿਆਂ ਨਹੀਂ ਬੋਲਣਾ ਤੇ ਉਹਦੇ ਬਾਵਜੂਦ ਜੁਮਲਾ ਮੇਰੇ ਮੂੰਹ 'ਚ ਆਏ, ਮੈਂ ਆਖਣੀ ਜ਼ਰੂਰ ਹੈ ਡਿੱਠਾ ਗਿਆ। ਸਲਾਮ ਕਰਨਾ ਮੁਸਤਹਬ ਹੈ, ਜਵਾਬ ਦੇਣਾ ਵਾਜਿਬ ਹੈ। ਬੁੱਕੀ ਚ ਬਾਲੇ ਜਾਂ ਹਾਂ ਡੈ ਪੇ ਡੂ ਅਜੇ ਪੜਸਾਂ ਮੈਂ 18 ਕੋ ਬਸ਼ਰਤ ਜ਼ਿੰਦਗੀ ਅਦਰ ਡੂ ਤੂੰ ਤਰਾ ਜੀਂਦੇ ਰਹੋ ਸੇ ਤਾਂ 18 ਮਾਰਚ ਪੀਰੋਵਾਲ। ਸਲਾਮ ਕਰਨਾ ਮੈਂ ਆਖੇ ਮੁਸਤਹਬ ਹੈ, ਜਵਾਬ ਨੇ ਆਪਣਾ ਵਾਜੇ ਵੇ ਪੁੱਛ ਮੌਲਵੀਆਂ ਤੂੰ ਮੈਂ ਜੋ ਸਲਾਮ ਖੜਾ ਕਰਨ ਵਾਲੀ ਕੂੰ ਮੈਂ ਤਾਂ ਮੁਸਤਹਬ ਹੈ। ਕੁਰਾਨ ਦੀ ਕਸਮ ਹੈ ਸ਼ਮੀਮ ਪੀਰ ਅਰਮਾਨ ਹੀ ਪੜਾ ਬੰਦਿਆਂ ਅੰਦਰੋਂ ਜ਼ਖਮੀ ਕਰ ਦਿੱਤੇ ਹਾਏ ਦਰੀ ਗਾਂਧੀ ਦੀ ਕਸਮ ਹੈ ਬੰਦਿਆਂ ਅੰਦਰੋਂ ਸਖ਼ਤ ਜ਼ਖਮੀ ਕਰ ਦਿੱਤੇ। ਮੇਰੇ ਕੋਲ ਪੁੱਛ ਮੈਂ ਕੀ ਕੀਤੇ,
ਇਹ ਕੱਲ ਮੁਕੱਦਮਾ ਵਾਪਸ ਸੀ ਗਿਆ ਉਸ ਵਲਵੀ ਸਾਹਿਬ ਤੇ ਹੋ ਗਿਆ, ਪਰਚਾ ਵਾਪਸ ਸੀ ਗਏ। ਇਹ ਮੇਰੇ ਕੋਲ ਪੁੱਛ ਮੈਂ ਕਿਆ ਕੀਤੇ, ਮੇਰੇ ਕੋਲ 37 ਸਾਲ ਮੈਂ ਲਿਸਨ ਸੁਣ ਕੇ ਅੱਜ ਵਾ ਪੁੱਛ ਦਿੰਦੇ ਤੇਰਾ ਕਿਹਦਾ ਕਿਆ। ਗਾਜ਼ੀ ਦੀ ਕਸਮ ਅੰਦਰੋਂ ਹਾਂ ਲੈ ਗਏ ਲੋਕਾਂ ਦੇ ਸਵਾਲ ਨਾਲ। ਆਵਲ ਜੇ ਮੈਂ ਇਲਾਕੀ ਦਾ ਸੁਣਦੀ ਤਾਂ ਮੈਂ ਖੜਾ ਥਾ, ਮਰੇ ਥੇ ਜਿਨ ਕੇ ਲੀਏ ਵੋ ਰਹੇ ਵਜ਼ੂ ਕਰਤੇ। ਕਸਮ ਹੁਸੈਨ ਕੀ ਇਸਕਾ ਹੀ ਦੁੱਖ ਜ਼ਿਆਦਾ ਹੈ, ਜਹਾਨ ਭਰ ਮੇਂ ਕਿਸੀ ਮੋੜ ਪਰ ਕਿਸੀ ਲਮਹੇ ਅਲੀ ਕੋ ਜਿਸਨੇ ਵੀ ਛੋੜਾ ਹਰਾਮ। ਜਿੱਥਾਂ ਕੱਠ ਵੀ ਥੀ ਵੇ ਅਲੀ ਦੁਸ਼ਮਣੀ ਦਾ ਵੇੜੇ ਤੇ ਲਾਨਤ ਉਹੀ ਜਾ ਅਲੀ ਬਦ ਕਿਰਦਾਰ ਨਹੀਂ ਬਣਦਾ, ਅਲੀ ਸਾਹਿਬ ਕਿਰਦਾਰ ਬਣਦੇ। ਕਮੀਰ ਪੀਰ ਜੀ ਨੇ ਕੋ ਆਪਣੇ ਕਿਰਦਾਰ ਦਾ ਨਹੀਂ ਪਤਾ, ਮੇਰੇ ਕੋਲ ਪੁੱਛਦੇ ਨੇ ਵਿਲਾਇਤ ਵਿੱਚ ਆਏ। ਜਿੱਥਾਂ ਕੱਠ ਵੀ ਥੀ ਵੇ ਅਲੀ ਦੁਸ਼ਮਣੀ ਦਾ ਉਹ ਵਿਹੜੇ ਤੇ ਲਾਨਤ ਉਹੀ ਜਾ ਤੇ ਲਾਨਤ, ਜਿਹੜਾ ਬੁਗਜ਼ ਹੈਦਰ ਦੇ ਮੰਦਰ ਦੋਵੇਂਦਾ ਏ ਅਲੀ ਦੀ ਕਸਮ ਹੈ ਉਸੇ ਰਾਹ ਤੇ ਲਾਨਤ। ਮੈਂ ਜ਼ਹਰਾ ਦੇ ਪੁੱਤਰਾਂ ਦੇ ਕਮੀਆਂ ਦਾ ਕਮੀ, ਜੇ ਸ਼ੌਕਤ ਤੂੰ ਪੁੱਛਦਾ ਯਕੀਦਾ ਤਾਂ ਸੁਣ ਗਏ ਕਲਮ ਨਾਲ ਲਿਖ ਕੇ ਜਾਂ ਮੂੰਹ ਨਾਲ ਪੜ੍ਹ ਕੇ, ਅਲੀ ਜੈ ਵੀ ਵਿੱਚ ਆਏ ਉਹਦੀ ਮਾਂ। ਪੁੱਤਰਾਂ ਦੇ ਕਮੀਆਂ ਦਾ ਕਮੀ, ਜੇ ਸ਼ੌਕਤ ਤੂੰ ਪੁੱਛਦਾ ਅਕੀਦਾ ਤਾਂ ਸੁਣ ਗਏ ਕਲਮ ਕੇ ਮੂੰਹ ਨਾਲ ਪੜ੍ਹ ਕੇ, ਅਲੀ ਜੈ ਵੀ ਵਿੱਚ ਆਏ ਉਹਦੀ ਮਾਂ। ਤੇਰੇ ਮਜ਼ਹਬ ਦਾ ਨਾਂ ਹੀ ਨਿਸਬਤ ਆਈ, ਮੇਰੀ ਗੱਲ ਯਾਦ ਰੱਖੀ। ਮੈਂ 37 ਸਾਲ ਪੜ੍ਹੀ ਖਾਣਾ, ਕਮ ਅਜ਼ ਕਮ ਦੁਨੀਆਂ ਦੇ 66 ਮੁਲਕਾਂ 'ਚ ਮੈਂ ਅਲੀ ਦੇ ਚੰਦ ਦੀ ਨੌਕਰੀ ਕੀਤੀ ਹੈ।
ਮੈਂ ਜਵਾਨ ਭਰਾ ਦੀ ਲਾਸ਼ ਛਾਤੀ ਹੈ, ਮੈਂ ਭਰਾ ਦਾ ਖੂਨ ਨਹੀਂ ਵੇਚਿਆ। 18 ਸਾਲ ਦਾ ਜਵਾਨ ਹੀ 16 ਗੋਲੀਆਂ ਲੱਗੀਆਂ। ਮੈਂ ਪੀਰ ਭਰਾ ਦਾ ਖੂਨ ਨਹੀਂ ਵੇਚਿਆ, ਮੈਂ ਗੁਗਾਲਤੀ ਦੀ ਕਸਮ ਹੈ। ਮੈਂ ਭਰਾ ਕੋ ਤੋਂ ਫੋਨ ਕਰਕੇ ਬੋਲਿਆ ਤਾਂ ਮੈਂ ਕੋਲਖਾਨੀ ਤੇ ਰੁਜਰੀ ਵੇਂਦਾ ਪਿਆ, ਮੇਰੇ ਸੈੱਲ ਤੇ ਫੋਨ ਆਏ, ਮੇਰੇ ਕੋ ਫੋਨ ਆਏ, ਮੇਰੇ ਕੋ ਅੱਜ ਤੋਂ ਬਾਅਦ ਅਲੀ ਦੀ ਮੇਲੇ ਸੇ ਪੜੇ, ਹੁਸੈਨ ਦੀ ਮੇਲੇ ਸੇ ਪੜੇ, ਪੰਨਾ ਤੇ ਕੋਈ ਗੋਲੀ ਮਾਰ ਰਹੇ ਸੂ। ਮੈਂ ਮਿੰਬਰ ਤੇ ਬਣ ਕੇ ਪਹਿਲਾ ਮਿਸਾ ਹੀ ਪੜੇ, ਅੱਲਾਹ ਨੇ ਰੂਹੋਂ ਸਹੀ ਇਕਰਾਰ ਲਿਆ ਥਾ, ਹਰ ਸਾਹਿਬ ਈਮਾਨ ਕਾ ਹੈਦਰ ਹੀ ਵਲੀ ਹੈ, ਇਹ ਅਹਲੇ ਜਹਾਂ ਮੇਰਾ ਬਦਨ ਕਤਲ ਕਰੇਗੇ ਜਬ ਤੱਕ ਮੇਰੀ ਰੂਹ ਜ਼ਿੰਦਾ ਹੈ। ਉਸ ਮੈਂ ਸਾਰੇ ਬੋਲੋ ਸੈਂਤਰੀ ਸਾਲ ਨੌਕਰੀ ਕੀ ਤੋਂ ਤੁਹਾਡੀ ਯਾਦ ਰੱਖਿਆ ਜੁਮਲਾ, ਤੇਰੇ ਮਜ਼ਹਬ ਦਾ ਨਾਂ ਹੀ ਨਿਸਬਤ ਚੀਜ਼ਾਂ ਲਾ ਲਾ, ਆਪ ਮੋਤਬਰ ਨਹੀਂ ਹੁੰਦੀਆਂ, ਨਿਸਬਤ ਦੀ ਵਜ੍ਹਾ ਤੂੰ ਮੋਤਬਰ ਥੀ ਪੈਂਦੀਆਂ। ਨਹੀਂ ਸਮਝ ਆਈ ਨਿਸਬਤ ਦੇ ਸਦਕੇ ਮੈਂ ਆਖਿਆ ਚੀਜ਼ਾਂ, ਇਹ ਕਾਲੀਨ ਨਹੀਂ ਵਿਛਾ ਪਿਆ ਪੀਰ ਸ਼ਮੀ, ਮੇਰੀ ਤਸਦੀਕ ਕਰੇ ਪਿਓ ਪੁੱਤਰਾਂ ਰਿਸ਼ਤਾ ਆਪਣੀ ਜਾਤ ਹੈ, ਤੂੰ ਪਿਓ ਬਰਾਬਰ ਹੈ, ਮੈਂ ਤੇਰਾ ਨੌਕਰ ਹਾਂ, ਤੇਰਾ ਪੁੱਤਰਾਂ, ਇਹ ਰਿਸ਼ਤਾ ਆਪਣੀ ਜਾਤ ਹੈ, ਬਹਿਸੀਅਤ ਸਹੀ ਹੈ ਦਾਦਾ, ਮੇਰੀ ਤਸਦੀਕ ਕਰੇ, ਇਹਾ ਦਰੀ ਇਹੋ ਕਾਲੀਨ ਸ਼ਾਦੀ ਹਾਲਤ ਵਿਛਾ ਪਿਆ ਹੋਵੇ, ਮੈਂ ਲੱਤਣੇ ਦਾ ਲੱਗਾ ਵੰਜਾ, ਮੈਂ ਸਿਰ ਵਿਛਾ ਪਿਆ ਜੁੱਤੀ ਲਹਾਉਣੀ ਵਾ ਦੇ ਹਾਏ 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 ਸ਼ਾਬਾਸ਼ ਸ਼ਾਬਾਸ਼ ਜੀ ਜੀ ਜੀ। ਇਹ ਜਿਹੜੇ ਹਲਾਲੀ ਬੈਰ ਦਰਵਾਜ਼ੇ ਤੇ ਖੜੇ ਉਹਨਾਂ ਨੂੰ ਸਲਾਮ ਹੈ ਮੇਰਾ। ਚਾਚਾ ਇਹ ਕਾਲੀਨ ਮੇਰਾ ਮੋਹਤਰਮ ਬਜ਼ੁਰਗੋ ਤਸਦੀਕ ਕਰਾਏ, ਸ਼ਾਦੀ ਹਾਲਤ ਵਿੱਚ ਛੇ ਪਿਆ ਹੋਵੇ, ਭਾਵੇਂ ਕਿਹੜੀ ਮਾਂਗੀ ਸ਼ਾਦੀ ਹੋਵੇ, ਚਿਕੜਾ ਸਮੇਤ ਮੈਂ ਲੱਤੜੇ ਦਾ ਲੱਗਾ ਵੰਜਾ, ਤੇ ਜੇ ਮੈਂ ਦੱਸੇ ਹੁਸੈਨ ਤੋਂ ਵੀ ਮੇਰੀ ਔਕਾਤ ਕਹੇ ਨਬੀ ਜੁੱਤੀ ਲਹਾ ਕੇ ਆਉਂਦੇ ਨੇ। ਅੱਲਾਹੁ ਅਕਬਰ। ਮਜ਼ਹਬ ਦਾ ਨਾਂ ਹੀ ਨਿਸਬਤ ਹੀ। ਇੱਕ ਮੀਟਰ ਦਾ ਕੱਪੜਾ ਹੀ ਕਹਿਣਾ ਉਸੀ, ਇੱਥੇ ਹੀ 34-38 ਫਿਰ ਗਏ ਖਾਨੇ ਵਾਲ ਪੀਰੋ ਵਾਲ ਫਿਰ ਗਏ, ਕੁੱਲ ਹਜ਼ਾਰਾਂ ਥਾਨ ਹਜ਼ਾਰਾਂ ਮੀਟਰ ਹਜ਼ਾਰਾਂ ਗੱਦ ਕੱਪੜਾ ਪਿਆ ਉਸੀ ਦੁਕਾਨਾਂ ਤੇ, ਹੁਸੈਨ ਦੇ ਨੌਕਰ ਦੇਖਣੀ ਪਸੰਦ ਨਾ ਕਰਨ, ਅਲਮ ਨਾਲ ਲੱਗਾ ਖੜੇ ਸਜਦਾ ਵਾਜੇ ਮੇ ਹਾਏ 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 ਬੁਲਾ ਸਰਦੀ ਬੁਲਾ ਅੱਲਾਹ ਅਕਬਰ ਮਰਦੀਆਂ ਨੇ ਅੱਧੀ ਮੇਰੇ ਚਾਹੇ ਮੇਰਾ ਫੋਨ ਸੁਣ ਸੁਣ ਕੇ ਗੁਜ਼ਾਰ ਦਿੱਤੀ, ਜ਼ਿੰਦਗੀ ਹੋਵੇ ਤੇਰੀ, ਇੱਕ ਵਾਰੀ ਬੰਚ ਕਰ। ਨਹੀਂ ਸਮਝ ਆਈ ਸਾਰਾ ਸਾਲ ਘੋੜੇ ਫਿਰਦੇ ਰਹਿੰਦੇ ਸ਼ਹਿਰ 'ਚ ਪਰਵਾਹ ਹੀ ਕੋਈ, ਇੱਜ਼ਤਦਾਰ ਘਰਾਂ ਦੀਆਂ ਮਾਵਾਂ ਨਹੀਂ ਅਰਸ਼ਾ ਯਾਰ ਮੇਰੀ ਤਸਦੀਕ ਕਰੇ ਭਰਾ ਬਣ ਕੇ ਮੇਰੀ ਤਸਦੀਕ ਕਰੇ, ਇੱਜ਼ਤਦਾਰ ਘਰਾਂ ਦੀਆਂ ਮਖਾਦੀਮ ਘਰਾਂ ਦੀਆਂ ਵੱਡੇ ਵੱਡੇ ਘਰਾਂ ਦੀਆਂ ਉਹ ਮਸਤੂਰਾਤ ਜਿਹੜੀਆਂ ਪੁੱਤਰਾਂ ਦੀਆਂ ਸ਼ਾਦੀਆਂ ਦੇ ਘਰੋਂ ਬਾਹਰ ਨਹੀਂ ਨਿਕਲਦੀਆਂ, ਹੁਸੈਨ ਦੇ ਘੋੜੇ ਦੇ ਪੈਰਾਂ ਦੀ ਧਮਕ ਸੁਣ ਕੇ ਦਰਵਾਜ਼ੇ 'ਤੇ ਆ ਪੈਂਦੀਆਂ। ਹਾਏ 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 ਤੇਰੀ ਮਰਜ਼ੀ ਤੂੰ ਬੋਲ ਨਾ ਬੋਲ, ਹਮੇਸ਼ਾ ਕੋਈ ਤਾਂ ਬੋਲਿਆ ਤੂੰ ਯਾਰ, ਕਿਵੇਂ ਇਹੋ ਸੱਚ ਹੈ। ਹੁਸੈਨ ਦੇ ਘੋੜੇ ਦੇ ਪੈਰਾਂ ਦੀ ਧਮਕ ਸੁਣ ਮੈਂ, ਉਹ ਇੱਜ਼ਤਦਾਰ ਬੀਬੇ ਜਿਹੜੀਆਂ ਪੁੱਤਰਾਂ ਦੀਆਂ ਸ਼ਾਦੀਆਂ 'ਤੇ ਨਹੀਂ ਵਹਿੰਦੀਆਂ, ਉਹ ਦਰ 'ਤੇ ਆ ਕੇ ਸਲਾਮ ਕਰਦੀਆਂ ਨੇ। ਨਿਸਬਤ ਦਾ ਇਹਤਰਾਮ ਹੈ, ਮਿੱਟੀ ਮੱਕੇ ਦੀ ਹੋਵੇ, ਮਿੱਟੀ ਮਦੀਨੇ ਦੀ ਹੋਵੇ, ਮਿੱਟੀ 34 ਦੀ ਹੋਵੇ, ਮਿੱਟੀ 38 ਦੀ ਹੋਵੇ, ਮਿੱਟੀ ਪੀਰੋਵਾਲ ਦੀ ਹੋਵੇ, ਮਿੱਟੀ ਖਾਨੇਵਾਲ ਦੀ ਹੋਵੇ, ਮਿੱਟੀ ਇਸਲਾਮਾਬਾਦ ਦੀ ਹੋਵੇ, ਮਿੱਟੀ ਲੰਡਨ ਅਤੇ ਸ਼ਿਕਾਗੋ ਦੀ ਹੋਵੇ, ਮਿੱਟੀ ਸਿਡਨੀ ਅਤੇ ਕਦਰ ਕੋਏ ਦੀ ਹੋਵੇ, ਮਿੱਟੀ ਦੀ ਅਪਰੋਚ, ਮਿੱਟੀ ਦਾ ਮਿਆਰ, ਮਿੱਟੀ ਦਾ ਸਟੇਟਸ ਹੀ ਹੋਏ ਵੀ ਉਹਦੇ 'ਤੇ ਪੇਰ ਰੱਖਿਆ ਵੰਜੇ, ਅਤੇ ਜੇ ਮਿੱਟੀ ਕੋ ਨਿਸਬਤ ਹੋਵੇ ਹੁਸੈਨ ਨਾਲ ਵੱਧ ਸਿਰ ਰੱਖਦਾ। ਜੀ ਚਾਚਾ ਨਸਲਾਂ ਦੀ ਖੈਰ ਹੋਈ, ਦੀਆਂ ਦੇ ਪਰਦੇ ਆਉਣੀ ਕਿਵੇਂ ਲਾਲਾ ਦੇਵਾਂ ਕਿਤਾਬ ਅਚਵਣ ਥੀਵੇ, ਬੁੱਕੀ 'ਚ ਬਲ ਨਾ ਹੋਵੇ, ਤਬੀਅਤ ਖਰਾਬ ਥੀਵੇ, ਮਤਲੀ ਥੀਵੇ, ਪਸੀਨਾ ਹੋਵੇ, ਮੈਂ ਕੁਛ 17 ਕੋ ਫੋਨ ਕਰੇ, ਮੈਂ 18 ਕੋ ਆਉਂਦਾ ਪਿਆ ਫਰੁਖ ਦੇ ਕੋਲ, 2 ਵਜੇ ਮੈਂ ਪੜ੍ਹਨਾ ਅਤੇ ਮੈਂ 12 ਵਜੇ ਆਵੇ ਸਾਂ,
ਚੀਨ ਆ ਰਹੀ ਹਮ ਤਾਂ 2 ਵਜੇ ਮੈਂ ਪੜ੍ਹਨੇ ਤੇ ਮੈਂ 12 ਵਜੇ ਫਰਕ ਤੇ ਬੈਠਾ ਕੇ ਬੈਠਾ ਉਸ ਜਿਹੜੇ ਬੰਦੇ ਕੋ ਹਵਾਲਾ ਦੇਈਦਾ ਹੋਵੇ ਲਗਾ ਆਵੇ ਇਵੇਂ ਫਰਕ ਈ ਤੂੰ ਤੇ ਮੈਂ ਤਸੱਲੀ ਅਦਰ ਨਹੀਂ ਕਰਾ ਸਕਦਾ ਮੇਰਾ 6ਵਾਂ ਮਾਸੂਮ ਪਿਆ ਪੁੱਛਦਾ ਜਾਬਿਰ ਕਿਹਨੇ ਵੇਂਦਾ ਬਈ ਮੌਲਾ ਕਰਬਲਾ ਕਬਰੇ ਹੁਸੈਨ ਦੀ ਜ਼ਿਆਰਤ ਵਾਸਤੇ ਯਾਰ ਵੇਂਦਾ ਤੂੰ ਮੈਂ ਪਈ ਕੁਝ ਨਹੀਂ ਸੀ ਗੱਲ ਮੇਰੀ ਤਬੀਅਤ ਨਾ ਸਾਹ ਦੇ ਵਲਦੇ ਬਾਕੀ ਥੋੜ੍ਹੀ ਜਿਹੀ ਖਾ ਕੇ ਸ਼ਿਫਾ ਤੱਕ ਦੀ ਮੈਂ ਕੋ ਮਾਲ ਸੱਤੇ ਨੂੰ ਬੰਦੇ ਤੇਰਾ ਨਹੀਂ ਬੋਲ ਰਿਹਾ ਜੀ ਬੰਦੇ ਜੀ ਲਾਲਾ ਸਦਕੇ ਇਹ ਮਜਲਿਸ ਜ਼ਮੀਨ ਤੇ ਥਿੰਦੀ ਪਈ ਇਹ ਆਸਮਾਨ ਤੇ ਅੱਲਾਹੁ ਅਕਬਰ ਫਰਕ ਭਾਈ ਜਾਨ ਕੋ ਮੇਰਾ ਯਾਰ ਹੀ ਮਰਨ ਆਖੇ ਸਲਾਮ ਆਖੇ ਮੇਰੇ ਅੱਲਾਹੁ ਅਕਬਰ ਹੁਸੈਨ ਰਿਸ਼ਤਾ ਦੇ ਉਹਨੇ ਕਈ ਸ਼ਾਦੀ ਥੋੜਨਾ ਉਹਨੇ ਅੱਲਾਹੁ ਅਕਬਰ ਮੇਰੇ ਵਾਸਤੇ ਥੋੜ੍ਹੀ ਜਿਹੀ ਖਾ ਕੇ ਸ਼ਿਫਾ ਕੀਤੀਆਂ ਮੈਂ ਜ਼ਫਰ ਭਾਈ ਜਾਨ ਬੰਦਾ ਮਰਦਾ ਪਿਆ ਹੋਵੇ ਮੈਡੀਕਲ ਸਾਇੰਸ ਆਦੀਏ ਵੀ ਜਿਹੜਾ ਬੰਦਾ ਬਿਲਕੁਲ ਕਰੀਬ ਉਲ ਮੌਤ ਹੈ ਅਜੇ ਕੋਸਾ ਕਰੀਬ ਉਲ ਮਰਗ ਸਰੇ ਨੇ ਕਰੀਬ ਉਲ ਮੌਤ ਹੈ ਇਹ ਜਿਹੜਾ ਬੰਦਾ ਕਰੀਬ ਉਲ ਮੌਤ ਹੈ ਨਾ ਉਹ ਕੋ ਮਿੱਟੀ ਤੋਂ ਬਚਾਓ ਉਹਦਾ ਸਾਹ ਟੁੱਟਦਾ ਪਿਆ ਉਹਦੇ ਆਖਰੀ ਲਮ੍ਹੇ 'ਚ ਉਹਦੇ ਅੱਖ ਦੇ ਕਰੀਬ ਨੱਕ ਦੇ ਕਰੀਬ ਜ਼ਬਾਨ ਦੇ ਕਰੀਬ ਮਿੱਟੀ ਨਾ ਲੱਗੀ ਵਣੇ ਨਹੀਂ ਤਾਂ ਜਲਦੀ ਮਰਵੇ ਸੀ ਮੋਏ ਬੰਦੇ ਦੇ ਨੇੜੇ ਜਿਹੜਾ ਮਰਨ ਦੇ ਬਿਲਕੁਲ ਕਰੀਬ ਹੈ ਮਿੱਟੀ ਲੱਗੀ ਵਣੇ ਉਹ ਢੇਰ ਜਲਦੀ ਮਰ ਵੇਂਦੇ ਅਸਾਦਾਦਾਰ ਇਹਦੇ ਮਿੱਟੀ ਤੇ ਮੁਤਮੈਨ ਹੈ ਹੁਸੈਨ ਦਾ ਮਾਤਮ ਮਰਨ ਵਾਲਾ ਹੋਵੇ ਕੋਈ ਖਾ ਕੇ ਸ਼ਫਾ ਜਟਵੇਂ ਨੇ ਬੰਦਾ ਮਰਨ ਵਾਲਾ ਹੈ ਤੇ ਵਸੀਅਤ ਪਿਆ ਕਰੇਂਦੇ ਇਹ ਡਾਲਰ ਮੇਰੇ ਜਿਹੜੇ ਪਏ ਨਾ ਆਪਸ ਚ ਵੰਡ ਗਿਣਾ ਮੇਰੇ ਕੋਲ ਪਾਉਂਡ ਦੀ ਲੋੜ ਹੀ ਕਹਿ ਨਹੀਂ ਇਹ 5-5 ਹਜ਼ਾਰ ਨੋਟਾਂ ਤੂੰ ਫੜੇ ਪਏ ਸੰਦੂਕ 'ਚ ਆਪਣੇ ਕੋਲ ਲਿਖਾ ਹੀਰੇ ਜਵਾਹਰ ਮੋਤੀ ਸਟੇਟ ਬੈਂਕ ਦੇ ਚੀਜ਼ਾਂ 'ਤੇ ਚੈੱਕ ਬੁੱਕ 'ਤੇ ਕਈ ਸ਼ਾਇ ਮੇਰੇ ਕੋਲ ਚਾਹੀਦੀ ਮੇਰੀ ਕਫਨ 'ਚ ਇਤਨੀ ਖਾ ਕੇ ਸ਼ਿਫਾ ਰਖਾਏ ਮੈਂ ਕਿ ਯਾਰ ਕੋ 20-25 ਹਜ਼ਾਰ ਪਾਉਂਡ ਚਾਹੀਵਨ 20-25 ਹਜ਼ਾਰ ਡਾਲਰ ਚਾਹੀਵਨ ਅੱਗਾ ਫਰਿਸ਼ਤਾ ਕੋ ਦੇਵੇ ਜਿਨ ਛੋਟੇ ਸੀ ਉਹਨਾਂ ਅੱਗੇ ਸ਼ੌਕਤ ਜਿੱਥਾ ਮੈਂ ਪਵੇ ਨਾ ਉੱਥਾ ਇਹ ਸਿੱਕਾ ਚੱਲਦਾ ਨਹੀਂ ਚੱਲਦੀ ਖਾ ਕੇ ਹਾਏ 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 ਹੱਥ ਸ਼ਮੀਮ ਪੀਰ 37 ਸਾਲ ਪਹਿਲੀ ਵਾਰੀ ਮੈਂ ਨਈਅਰ ਫਿਰਾਇਆ ਜੁਮਲਾ ਪਿਆ ਦਾ ਤੇ ਨਈਮ ਤੂੰ ਖਨ ਕੇ ਕੌਸਰ ਤਈ ਉਹ ਬੰਦੇ ਸ਼ੌਕਤ ਰਜ਼ਾ ਨਾਲ ਜ਼ਿਆਦਤੀ ਕੀਤੀ ਜੇ ਕੁਛ ਸਮਝ ਆਈ ਤਾਂ ਉਹਨਾਂ ਬੋਲਿਆ ਨੂਰ ਦੀ ਦੁਨੀਆ 'ਚ ਖਾਕ ਦਾ ਰਾਜ ਹੈ ਹਾਏ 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 ਸੌਰੀ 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 ਨੂੰ ਮਦਦ ਨੂੰ ਜੇ ਕੋ ਖਲ ਕੇ ਉਹ ਮੇਰੀ ਇਮਾਦਤ ਕਬੂਲ ਕਰੇ ਪੀਰ ਨੂਰ ਦੀ ਦੁਨੀਆ ਤੇ ਸਦਕੇ ਲਾਲਾ ਸਲਾਮ ਹੀ ਮੇਰਾ ਇੱਕ ਜੁਮਲਾ ਹੋਰ ਆਖਾਂ ਮੰਦਾ ਗਿਆ ਖੜਾ ਹੋਵੇ ਕਈ ਅਮੀਰ ਦੇ ਬੂਹੇ ਤੇ ਉਹ ਆ ਕੇ ਯਾਰ ਮੇਰੇ ਤੇ ਔਖੀ ਬਣੀ ਹੈ ਮੇਰੀ ਮਦਦ ਕਰਦੇ ਹੋ ਕਈ ਸ਼ਾ ਨਾ ਦੇਵੇ ਤੇ ਗੁੱਡੇ ਦਾ ਖੜਾ ਹੋਵੇ ਅਜ਼ਰ ਫਿਰਾ ਅਸ਼ਵਾਕ ਫਿਰਾ ਭੱਟੀ ਸਾਹਿਬ ਤੇ ਪੁੱਛੇ ਕਈ ਸ਼ਾ ਦਿੱਤੀ ਹੈ ਹਾਂ ਤੇ ਖਾਕ ਦਿੱਤਸ ਕਈ ਸ਼ਾ ਨਹੀਂ ਸੀ ਦਿੱਤੀ ਖਾਕ ਦੇਵਣ ਦਾ ਮਤਲਬ ਹੈ ਕੁਛ ਨਹੀਂ ਸੀ ਦਿੱਤਾ ਇਹਦਾ ਕਰੀਮ ਹੈ ਹੁਸੈਨ ਖਾ ਕੀ ਦੇਵੇ ਤਾਂ ਸ਼ਿਫਾ ਦੇ ਇਹਦਾ ਕਰੀਮ ਹੈ ਜ਼ਹਰਾ ਦਲਾਲ ਸਲਾਮ ਹੀ ਬਾਬਾ ਖਾ ਕੀ ਦੇਵੇ ਤਾਂ ਸ਼ਿਫਾ ਦੇਂਦੇ ਨਿਸਬਤ ਦਾ ਇਤਰਾਮ ਹੈ ਉਲਫਤ ਫਿਰਾ ਪੱਤੇ ਕੋਈ ਲੱਗਾ ਤੇ 38 ਮਿੰਟ ਹੀ ਪੜ ਗਏ ਬਰ ਰਾਜੀ ਰਾਮ ਇਵੇਂ ਕੋਈ 5-7 ਮਿੰਟ ਵੇ ਤੁਹਾਡੇ ਖੇਣ ਨਿਸਬਤ ਦਾ ਇਹਤਰਾਮ ਹੈ ਉੱਥੇ ਕਿੱਥੇ ਬਾਵਿਆ ਵੀਰ ਹੁਣ ਮੇਰੇ ਬਾਅਦ ਵਾਲੇ ਬੰਦੇ ਕੋਲ ਸੁਣਿਆ ਪਹਿਲਾਂ ਮੱਝ ਮੱਛੀ ਰੇ ਸੇ ਤਾਂ ਕੋਈ ਲੋੜਾ ਪੜਨਾ ਹੀ ਮੇਰੇ ਨਾਲ ਗੱਲ ਸਮਝ ਆਉਂਦੀ ਵੀ ਨਹੀਂ ਆਉਂਦੀ ਬਈ ਮੈਂ ਹਾਂ ਮੈਂ ਕਿ ਨਿਸਬਤ ਦਾ ਇਹਤਰਾਮ ਹੈ ਜ਼ਾਤੀ ਹੈਸੀਅਤ ਕੋਈ ਨਹੀਂ ਜਿਹੜਾ ਨਿਸਬਤਾਂ ਦਾ ਸਫ਼ਰ ਕਰਦੇ ਆ ਨਾ ਇਵੇਂ ਕਰਦੇ ਆਖਰੀ ਇਸਲਾਮੀਆਤ ਦੀ ਦੁਨੀਆ 'ਚ ਆਖਰੀ ਸ਼ਾਇਦ ਨਾ ਕਮਲੀ ਮੇਰੇ ਰਸੂਲ ਦੀ ਬਾਬਾ ਜਿਹੜਾ ਨਿਸਬਤਾਂ ਦਾ ਸਫ਼ਰ ਕਰਨੇ ਆ ਨਾ ਤਾਂ ਸੁੰਨੀ ਸ਼ੀਆ ਉਲਮਾ ਦੇ ਨਜ਼ਦੀਕ ਜਿਹੜੀ ਆਖਰੀ ਇੱਜ਼ਤਦਾਰ ਸ਼ਾਇ ਹੈ ਨਾ ਉਹਦਾ ਨਾਂ ਹੈ ਮੇਰੇ ਨਬੀ ਦੀ ਕਮਲੀ ਜਿਹਦਾ ਜ਼ਿਕਰ ਕੁਰਾਨ 'ਚ ਹੀ ਹੈ ਰਮਦਾਨ 'ਚ ਹੀ ਹੈ
ਸ਼ਵਾਲ ਵਿੱਚ ਹੀ ਹੈ, ਜ਼ਿਕਾਦ ਵਿੱਚ ਹੀ ਹੈ, ਰਜਬ ਵਿੱਚ ਹੀ ਹੈ, ਸ਼ਬੀਨਿਆਂ 'ਚ ਹੀ ਹੈ, ਨਾਤਾਂ 'ਚ ਹੀ ਹੈ, ਨਜ਼ਮੇ 'ਚ ਹੀ ਹੈ, ਨਸਰੇ 'ਚ ਹੀ ਹੈ। ਕਮਲੀ ਨਬੀ ਦੀ, ਕਮਲੀ ਨਬੀ ਦੀ, ਕਮਲੀ ਨਬੀ ਦੀ, ਕਮਲੀ। ਪਤਾ ਨਹੀਂ ਦੁਨੀਆ ਮੰਨੇ ਨਾ ਮੰਨੇ, ਮੈਂ ਤਾਂ ਬਿਲਕੁਲ ਮੰਨੇ ਨਾ, ਮੈਂ ਤਾਂ ਮਾਸ਼ਰ ਤੋਂ ਹੀ ਮੰਨੇ ਨਾ ਵੀ ਨਬੀ ਦੇ ਘਰ ਕਮਲੀ ਆਈ। ਚਾਦਰ ਉਹ ਬਈ ਕੁਰਾਨ ਆਖੀਏ ਯਾ ਅਯੂਹ ਅਲ ਮੁਜ਼ੰਮਿਲ, ਐ ਕਾਲੀ ਕਮਲੀ ਵਾਲੇ ਤੂੰ ਤਾਂ ਰੁੱਸਾ ਬੈਠੇ ਵੀਰ। ਸਲੀਮ ਵੀਰ ਬਈ ਚਾਸੇ ਤੇ ਮੈਂ ਕਿਆ ਕਰਾਂ। ਯਾ ਅਯੂਹ ਅਲ ਮੁਜ਼ੰਮਿਲ, ਕਮਲੀ ਵਾਲਾ ਨਬੀ। ਸ਼ੀਆ ਸੁਨੀ ਉਲਮਾ ਦਾ ਫੈਸਲਾ, ਬੰਦਾ ਬਿਮਾਰ ਹੋਵੇ ਤੇ ਸ਼ਿਫਾ ਨਾ ਮਿਲਦੀ ਪਈ ਹੋਵੇ, ਹਸਪਿਟਲਾਈਜ਼ ਹੋਵੇ, ਡਾਕਟਰ ਜਵਾਬ ਦੇ ਰਹੇ ਹਨ, ਆਖਿਰ ਵੀ ਮਰਨ ਵਾਲਾ ਇੱਕ ਘਰ ਚਾਹੁੰਦੇ ਦੀ ਕੋਈ ਹੁਣ ਇਲਾਜ ਕਹਿ ਨਹੀਂ ਰਿਹਾ, ਮੈਡੀਕਲ ਸਾਇੰਸ ਜਵਾਬ ਦੇਵੇ, ਹਕੀਮ ਹੱਥ 'ਚ ਬੱਧੇ, ਹੋਮਿਓਪੈਥ ਵਾਲੇ ਆਖਿਰ ਵੀ ਸਾਡੀ ਮਜਬੂਰੀ ਹੈ, ਨਹੀਂ ਸਾਡੇ ਤੋਂ ਠੀਕ ਖਿੰਦਾ। ਉਹ ਲਮਾ ਦਿਨ ਤਸੱਵਰ ਕਰੇ ਨਬੀ ਦੀ ਕਮਲੀ ਦਾ, ਦਿਲ ਦਿਲ ਸੋਚੇ ਵੀ ਮੁਹੰਮਦ ਦੀ ਕਮਲੀ ਤੋਂ ਸ਼ਿਫਾ ਪਿਆ ਮੰਗਦਾ। ਉਹ ਲਮਾ ਦਿਨ ਮੰਗੇ ਬੰਦੇ ਦੇ ਪੁੱਤਰ ਇਤਰਾਂ ਸ਼ਿਫਾ ਮਿਲ ਰਹੀ ਸੀ, ਮੁਹੰਮਦ ਦੀ ਕਮਲੀ ਕੋਲੋਂ ਸ਼ਿਫਾ ਮਿਲ ਰਹੀ ਸੀ। ਮੈਂ ਖੜਾ ਦਾ ਕਿਬਰੀ ਆਈ ਕਾ ਸਭ ਹੁਨਰ ਸ਼ੌਕਤ, ਕਿਬਰੀਆਈ ਕਾ ਸ਼ਾਲਾ ਸਮਝੋ, ਕਿਬਰੀਆਈ ਕਾ ਸਭ ਹੁਨਰ ਸ਼ੌਕਤ, ਫਾਤਿਮਾ ਕੀ ਰਿਦਾ ਮੇ ਆਤਾ ਹੈ, ਔਰ ਜਬ ਜ਼ਰੂਰਤ ਪੜੇ ਸ਼ਿਫਾ ਕੀ ਉਸੇ ਕਮਲੀ ਵਾਲਾ ਕਿਸਾ ਮੇ। ਸਦਕੇ ਸ਼ਾਲਾ ਹੱਥ ਉੱਚਾ ਰਵੇ, ਸ਼ਾਲਾ ਹੱਥ ਉੱਚਾ ਰਵੇ ਜੀ ਵੀਰ। ਅੱਲਾਹ ਅਕਬਰ, ਅੱਲਾਹ ਅਕਬਰ, ਅੱਲਾਹੁ ਅਕਬਰ। ਆਖਸ ਯਾ ਅਲੀ, ਜਿਨ੍ਹਾਂ ਮੇਰੇ ਕੋ ਮਾਰਾ ਹੈ ਮੇਰੇ ਜਨਾਜ਼ੇ 'ਤੇ ਨਾ ਹੋਣ। ਚਾਲੀ ਇਕਤਾਲੀ ਮਿੰਟ ਦੇ ਨੇੜੇ ਮੈਂ ਲੱਗਾ ਖਾਣਾ, ਤਰਾਏ ਚਾਰ ਮਿੰਟ ਵੀ ਖੇਡਣ। ਮੈਂ ਮਿੰਬਰ 'ਤੇ ਆਉਣ ਵਾਲੇ ਜ਼ਾਕਰਾਂ ਦਾ ਸ਼ੁਕਰ ਗੁਜ਼ਾਰ ਹਾਂ, ਤੁਸੀਂ ਦੂਰ ਦੂਰ ਤੋਂ ਆਉਣ ਵਾਲੇ ਅਜ਼ਾਦਾਰਾਂ ਦਾ ਸ਼ੁਕਰ ਗੁਜ਼ਾਰ ਹਾਂ, ਇਸ ਇਲਾਕੇ ਦੀ ਇੰਤਜ਼ਾਮੀਆ ਦਾ ਸ਼ੁਕਰ ਗੁਜ਼ਾਰ ਹਾਂ, ਸਾਰੇ ਸਾਦਾਤ ਗੈਰੇ ਸਾਦਾਤ ਦਾ ਬਾਣੀ ਦੀ ਹੈਸੀਅਤ ਨਾਲ ਸ਼ੁਕਰੀਆ। ਤੁਹਾਡੀ ਮਿਹਰਬਾਨੀ ਯਾਰ, ਅਸਾਂ ਥੋੜ੍ਹੀ ਵਿਛਾਈਏ, ਤੁਸਾਂ ਥੋੜ੍ਹੀ ਸੁਹਾਈਏ, ਤੁਹਾਡੀ ਮਿਹਰਬਾਨੀ, ਤੁਹਾਡਾ ਸ਼ੁਕਰੀਆ। ਨਹੀਂ ਤਾਂ ਕੌਣ ਆਉਂਦੇ ਭਲਾ ਗਰੀਬਾਂ ਦੇ ਦੇਖਣ? ਅੱਲਾਹ ਕਦਾ ਹਨ ਰਹੋ ਚਾਚਾ, ਮੈਂ ਫਜ਼ਾਇਲ ਪੜ੍ਹਦਾ ਰਹੀ ਹੋਏ ਬੰਦੇ ਰਹਿੰਦੇ ਕੁਰਾਨ ਦੀ ਕਸਮ, ਢਾਈ ਜਾਂ ਤਰਾਏ ਮਿੰਟ ਨਜ਼ਰ ਫਿਰਾ, ਕਦੇ ਕੋਈ ਦੁੱਖ ਨਾ ਦੇਖੇ, ਈ ਅੱਖ ਦੀ ਸੈਰ ਹੋਵੇ। ਭਾਈ ਵੱਡਾ ਬਿਮਾਰ ਹੈ ਭਾਈ ਨਜ਼ਰ ਦਾ, ਇਹ ਸ਼ਿਫਾ ਖਾਨ ਹੈ, ਦੁਆ ਮੰਗਸੋ ਉਹਦੇ ਜ਼ਖਮਾਂ ਦਾ ਵਾਸਤਾ, ਜਿਹਦਾ ਹੱਥ ਨਹੀਂ ਚੱਲਦਾ। ਐਂ ਸ਼ਮੀਮ ਪੀਰ, ਇਹਦਾ ਜੋ ਪੁਰਾਣਾ ਅਦਾਦਾਰ ਹੈ ਅਤੇ ਜ਼ਿੰਦਗੀ ਗੁਜ਼ਰ ਗਈ ਅਦਾਦਾਰੀ 'ਚ, ਹੱਥ ਇੱਕ ਹੀ ਬਤੂਲਦਾ। ਸਾਹਿਬ ਤਾਂ ਮੈਂ ਪੜ੍ਹ ਗਿਆ ਵਿਸ਼ਵਾਸੀ, ਜਗਨ ਦਾ ਮੈਂ ਪੜ੍ਹਨ ਲੱਗਾ, ਮੈਂ ਇਹੋ ਸੁਣਦਾ ਨਾ ਬਤੂਲ ਦਾ ਹੱਥ ਨਹੀਂ ਚੱਲਦਾ। ਇਮਾਮ ਹੁਸੈਨ ਦੀ ਕਸਮ ਹੈ, ਦਫਰ ਵੀਰਾ ਤੁਸਾਂ ਅੱਖ ਸੋ ਕਿਆ ਦਾ ਖੜੇ, ਇਹ ਸਾਹਮਣੇ ਮੇਰੇ ਇੱਕ ਮੁਰਸ਼ਿਦ ਬੈਠੇ ਸ਼ਮੀਮ ਸ਼ਾਹ, ਤੁਹਾਡੀ ਪਿਆਰ ਹੈ ਪੱਕੀ ਸ਼ਾਹ ਤੂੰ ਹੈ, ਮੈਂ ਇਹਨਾਂ ਕੋਲ ਬਹੁ ਪੜੇ, ਮੈਂ ਬਾਬੂ ਤੋਂ ਖੜਾ, ਮੈਂ ਪੀਰ ਤੋਂ ਡਰਿਆ ਖੜਾ, ਜੁਮਲਾ ਮੇਰੇ ਇੱਥਾਂ ਆਇਆ ਖੜੇ ਅਤੇ ਮੇਰੇ ਕੋਲ ਡਰ ਲੱਗਾ ਖੜੇ, ਅੱਗੇ ਇੱਕ ਵਾਰੀ ਮੈਂ ਰੋਕ ਦਿੱਤਾ ਨੇ, ਮਿੰਬਰ ਤੂੰ ਉੱਠੀ ਖੜੇ ਸੀ ਵੀ ਸ਼ੌਕਤ ਬਸ ਨਾ ਪੜ, ਬਹੁ ਔਖੀ ਇਕੱਠੀ ਕਰਕੇ ਦਫਨਾਈਏ ਬਤੂ। ਅੱਲਾ ਜਾਣੇ ਚਾਚਾ ਉਹ ਕਿਹੜਾ ਅਮੀਰ ਆਦਮੀ ਹੈ ਜਿਹਦੇ ਕੋਲ ਹਾਈ ਨਹੀਂ ਸਕੀ। ਉਹ ਮੈਂ ਧੀਆਂ ਦੇ ਪਰਦੇ ਕੁਰਬਾਨ ਸਕਾਂ ਜੀ, ਕਦਾ ਨਾ ਰੋਵੇ ਜੀ ਅਦਰ। ਅੱਲਾਹੁ ਅਕਬਰ, ਇਹ ਅਦਾਦਾਰੀ ਹੈ ਨਾ, ਮੈਂ ਕਿਹਾ ਔਖੀ
ਕੱਠੀ ਕਰਕੇ ਦਫਨਾਈਏ ਬਤੂਲ ਅਲੀ ਨੇ। ਹਰ ਬੰਦੇ ਦੇ ਹੱਥ ਚਾਚ ਅਡੂ ਨਹੀਂ ਹੁੰਦੇ, ਬਤੂਲ ਦੇ ਹੱਥ ਅਡੂ ਹੋ ਸਕਣ। ਅਤੇ ਜ਼ਾਕਰੀ ਨੇ ਪੜ੍ਹਦੇ ਨੇ ਇੱਕ ਹੱਥ ਪਾਸੇ ਤੋਂ ਨਾ ਸਬਦਾ ਹੱਥ ਜਡੂ ਹਨ, ਪਰ ਹਿੱਕ ਦਾ ਜ਼ਿਕਰ ਕਿਉਂ? ਮੈਂ ਬਾਈ ਅਲੀ ਦਾ ਸ਼ਾਹ ਕੋਲ ਪੜ੍ਹਦਾ ਪਿਆ ਹੁਣ ਦਾਊਦ ਖੇਲ, ਤੁਸਾਂ ਸਾਹਮਣੇ ਬੈਠੇ ਆਵੇ, ਪਿੱਛੋਂ ਬਾਬਾ ਮਦਾ ਸ਼ਾਹ ਜੀ ਕਿਬਲਾ ਬੈਠੇ ਹਨ, ਗੁਲਾਮ ਅਬਾਸ ਜੇ ਆਪਣੀ ਜ਼ਿੰਦਗੀ ਹੋਵੇ ਉੱਠੀ ਖੜਾ ਸੀ ਆ। ਮੇਰੇ ਕੋਲ ਅਗਰ ਹੱਥ ਜਡੂ ਹਨ, ਇੱਕ ਹੱਥ ਦਾ ਜ਼ਿਕਰ ਕਿਉਂ ਕਰਦੇ ਹੋ? ਮੈਂ ਜੁਮਲਾ ਆਖਿਆ ਜੀ, ਬਾਬੇ ਸ਼ਹਿਦ ਅਲੀ ਸ਼ਾਹ ਮਾਤਮ ਬੈਰ ਖੜੋ ਕੇ ਸ਼ੁਰੂ ਕਰ ਦਿੱਤਾ ਜੀ ਮੂੰਹ 'ਤੇ, ਮਜਲਿਸ ਮੁੱਕ ਗਈ, ਇਸ਼ਾਲਾ 'ਤੇ ਕੋਈ ਸਮਝ ਆਵੇ। ਇੱਕ ਹੱਥ ਬਤੂਲ ਦਾ ਈ ਕਾਬਿਲ ਹਾਈ ਬਈ ਪਾਸੇ ਤੱਕ ਲਗਾ ਦੂਜੇ ਹੱਥੇ ਇਤਨੇ ਮਾਰੇ ਨੇ, ਇਤਨੇ ਮਾਰੇ ਨੇ, ਇਤਨੇ ਕੋਲੇ ਲੱਗੇ ਨੇ, ਇਤਨੇ ਤਾਸ ਗਿਆ ਨੇ, ਚਲੋ ਬੰਦਾ ਸ਼ੀਆ ਨਾ ਹੋਵੇ ਨਾ ਹਾਈ ਨਹੀਂ ਕੀਤੀ, ਚਲੋ ਤੇ ਕੋ ਹੱਥ ਮਾਰਨ ਦਾ ਆਨੰਦ ਉਹੀ ਹਾਇਤ ਕਰਦਾ। ਅੱਲਾਹ ਅੱਧਾ ਮਿੰਟ ਪਿਆ ਪੜਨ ਰਾਜੀ ਰਾਮੀ ਉਲਫਤ ਫਿਰਾ, ਅੱਧਾ ਮਿੰਟ ਪਿਆ ਪੜਨ ਮੇਰਾ ਬੱਚੜਾ, ਇਹ ਚੌਂਕੀ ਇਹ ਠੱਤਰੀ ਇਹ ਪੱਕੀ ਹੈ, ਇਹ ਮਜਮਾ ਸਖਤ ਸੁਣਦਾ ਹੀ ਨਹੀਂ। ਚਲਾ ਮੈਂ ਪੜਦਾ ਤੇ ਵੱਤ ਬਦ ਕਿਸਮਤ ਦੇ ਉਹ ਬੰਦਾ ਜਿਹਦੀ ਮਾਂ ਸ਼ੀਆ ਹੋਵੇ ਤੇ ਉਹ ਹੱਥ ਨਾ ਮਾਰੇ। ਇੱਕ ਹੱਥ ਪਿਆਸ ਅਲੀ ਦੇ ਪੈਰਾਂ ਤੇ, ਤੇ ਆਦੀ ਬੈਠੀ ਯਾਦੀ ਜਿਹਨਾਂ ਮੇਰੇ ਕੋਲ ਮਾਰ ਰਹੇ ਹੋ ਮੇਰੇ ਜਨਾਬੇ ਦੇ ਨਾਮ, ਯਾਦੀ ਮੇਰਾ ਜਨਾਜ਼ਾ ਰਾਤ ਕੋ ਜਾਵੇ, ਯਾਦੀ ਮੇਰੇ ਕੋਲ ਕੁਛ ਔਲਾਦ ਦੇ ਦੇ, ਮੇਰਾ ਦੋਸ਼ ਬਗਵੇ ਯਾਰੀ ਮੇਰੇ